बच्चों सारे सत श्रीकाल। जमात तीसरी के समूह विद्यार्थियों का बहुत बहुत स्वागत करता हाँ जी। प्यारे बच्चों तुहाडे नाल बैठे तुहाडे माता पिता, तुहाडे वड्डे भैण भरा ते मेरे बहुत ही सत्कारयोग अध्यापक साथी, उन्हां नूं मैं जी आयां नूं कहना और परमात्मा कोलों अरदास करदा कि तुसीं चढ़दी कला च रहोगे होवोगे और सेहत जब होवोगे अपने घरां दे विच अपना अते अपने भैन भरावां दा ख्याल रख रहे होगे। प्यारे बच्चे जिवें तुसीं जाणदे हो कि असीं लगातार सिलेबस नाल जुड़े हुए हाँ, वख वख विशिआं दे सिलेबसां दी असीं जिहड़ी वीडियोज़ है उहदे माध्यम राहीं असीं लगातार अपना सिलेबस कर रहे हाँ। और इस लड़ी दे तहत असीं अंग्रेज़ी भाषा दा विशा चुन के फिर तो तुहाडे वास्ते हाज़र होए हाँ। इहदे विच प्यारे बच्चे अज असीं जिवें तुसीं जानदे हो रैबिट एंड ए बेयर, ठीक है, ये पाठ असीं आरंभ किया सी, उसनूं पढ़िया सी और उसके प्रश्न उत्तर जिहड़े सी ओह कीते सी। सो बहुत सारे बच्चों ने मैनूं टैक्सट मैसेज किया सी वट्सएप ते भी और वैसे फोन कॉल भी एक दो आई हैं, उन्होंने दस्या सी कि सर असीं खुद भी एक्सरसाइज़ करन दे योग हो गए हाँ, खुद भी एक्सरसाइज़ करते हाँ, कुछ एक स्नैप मैनूं भेजियां सी, नैक्सट जदों वीडियो होएगी मैं जरूर तुहाडे नाल शेयर करांगा। उन्हां बच्चों दी स्लाइड्स जिहड़ियां उन्होंने स्क्रीनशॉट खिंच के मैनूं भेजियां होईयां ने, मैनूं बड़ी खुशी होई कि बच्चे जुड़ रहे ने, जुड़े हुए ने और अध्यापकां दी बहुत मेहनत है इहदे विच। जदों वीडियो बच्चों नाल शेयर करते हैं तो बच्चे अपने खुद पैरां ते खड़ा होण दा यतन कर रहे ने, अपने आप काम कर रहे हैं, उन्हें एक बिरती बन रही है कि अपने आप काम करन और सिलेबस नूं करन। सो प्यारे बच्चे प्रश्न उत्तर तो बाद असीं आज नैक्सट सैगमेंट जिहड़ा है पेज नंबर 48 ते अंग्रेजी दी इंग्लिश रीडर जिहड़ी है उसका पेज नंबर 48 तुसीं कढ लैणा, उत्थों आपां एक्सरसाइज अगे शुरू करांगे। प्रश्न उत्तर असीं कर चुके हाँ, मैं तुहानूं दस्सदा हुण असीं अज जिहड़ा है सब तो पहलां ट्रू फॉल्स जिहड़े ने वह करने ने। बी रेडी, तुहाडी किताब सामने होनी चाहिए, कापी सामने होनी चाहिए, पेंसिल पेन तुहाडे कोल होना चाहिए, ये मटीरियल होवे तां ही तुसीं इस नूं शुरू करो। वीडियो पॉज करो, अपना समान लिया के रखो, अगर समान तुहाडे कोल है तां आपां शुरू करदे हां। सो मैं मन के चलदा कि सारे बच्चों को समान है, चलो हुण आपां इस वीडियो शुरू करदे हां। सब तो पहला है बेटा राइट ट्रू और फॉल्स। ट्रू और फॉल्स का मतलब हुंदा बेटा सही या गलत। जिहड़े वाक हुण थले दिते गए ने तुहानू, नंबर वन पहला वाक है, इहदे विच तुसीं देखो ते इह वाक दे विच की कहा गया है, आपां दसना है कि इह वाक सही है जां गलत है। और अगे स्पेस दित्ती हुई है, इस कॉलम दे विच आपां सही जां गलत नूं दसाउणा है, अगर गलत है तां क्रॉस लाउणा है, सही है ते टिक लगा देनी है, ठीक है। सो चलो राइट अवे शुरू करते हैं। पहला, द बेयर वाज स्लीपिंग इन द केव। द बेयर वाज स्लीपिंग इन द केव। जिहड़ा रिछ सी वो अपनी गुफा दे विच सौं रहा सी, कि ये सही है कि गलत? नहीं, रिछ अपनी गुफा विच नहीं सी सौं रहा बेटा, रिछ बाहर दरख्तां दे कोल जिहड़ा सी सौ रहा सी, ये गलत है। सो आपां इत्थे क्रॉस का निशान जिहड़ा वो लगावांगे, ठीक है। दूसरा है वाक, ध्यान ना पढ़ना है, बनी वाज ए माउस। बनी जिहड़ा है एक चूहा है, दसो नो बनी वाज रैबिट। सो ये भी गलत हो गया, बनी जिहड़ा रैबिट है, चूहा नहीं है। इस तो अगे बेटा तीसरा है, द रैबिट लाइक्ड कैरेट। खरगोश ने गाजरां पसंद कीतियां। जदों अपने मित्र बेयर दे नाल गल कर रहा सी, रिश दे नाल गल कर रहा सी, तां रिश ने उसनूं पुछिया सी कि तैनूं की पसंद है। जदों दोवां दी गुफ्तगू हुई सी, गलबात हुई सी, तां उन्हें एक दूजे नूं पुछिया सी कि बई तैनूं की पसंद है, तां बेयर ने कहा सी कि मैनूं शहद बहुत पसंद है, जितों भी कितने मैं शहद दे मक्खियां दा छत्ता देखदा
ਤਾਂ ਮੇਰੇ ਮੂੰਹ 'ਚ ਪਾਣੀ ਆ ਜਾਂਦਾ, ਮੇਰੀ ਭੁੱਖ ਵੱਧ ਜਾਂਦੀ ਹੈ। ਕਹਿੰਦੇ ਭਾਵ ਕਿ ਮੈਨੂੰ ਜਿਹੜਾ ਨੈਕਟਰ ਹੈ, ਸ਼ਹਿਦ ਹੈ, ਬੜਾ ਪਸੰਦ ਹੈ। ਤਾਂ ਜਦੋਂ ਬੇਅਰ ਨੇ ਰੈਬਿਟ ਨੂੰ ਪੁੱਛਿਆ ਸੀ ਕਿ ਤੈਨੂੰ ਕੀ ਪਸੰਦ ਹੈ, ਤਾਂ ਰੈਬਿਟ ਨੇ ਕਿਹਾ ਸੀ ਕਿ ਮੈਨੂੰ ਗਾਜਰਾਂ, ਕੈਰਟ ਬੜੀਆਂ ਪਸੰਦ ਨੇ। ਸੋ ਇਹ ਰਾਈਟ ਹੈ, ਬਿਲਕੁਲ ਠੀਕ ਹੈ। ਇਸ ਤੋਂ ਅੱਗੇ ਲਾਸਟ ਵਾਲਾ, ਹੰਟਰ ਵਾਰ ਡਿਗਿੰਗ ਆ ਪਿੱਟ। ਇੱਥੇ ਬੇਟਾ ਥੋੜ੍ਹੀ ਜਿਹੀ ਮੈਨੂੰ ਕਨਫਿਊਜ਼ਨ ਹੋਈ ਸੀ, ਉਹ ਕਨਫਿਊਜ਼ਨ ਇਸ ਕਰਕੇ ਹੋਈ ਸੀ, ਇੱਥੇ ਵੈਸੇ ਕਿਹਾ ਗਿਆ ਕਿ ਜਿਹੜਾ ਸ਼ਿਕਾਰੀ ਹੈ ਉਹ ਟੋਆ ਪੁੱਟ ਰਿਹਾ ਸੀ। ਡਿਗਿੰਗ ਹੁੰਦਾ ਪੁੱਟਣਾ, ਪਿੱਟ ਹੁੰਦਾ ਟੋਆ। ਹੁਣ ਹੰਟਰ ਵਾਰ ਆਇਆ, ਮੈਨੂੰ ਵਾਕ ਦੇ ਵਿੱਚ ਥੋੜ੍ਹੀ ਜਿਹੀ ਖਰਾਬੀ ਲੱਗਦੀ ਹੈ, ਗਲਤ ਲੱਗਦਾ, ਕਿਉਂਕਿ ਦਾ ਹੰਟਰ ਵਾਜ਼ ਆਉਣਾ ਸੀ। ਅਗਰ ਜ਼ਿਆਦਾ ਹੰਟਰਸ ਹੁੰਦੇ ਫਿਰ ਹੰਟਰਸ ਲਿਖਣਾ ਸੀ, ਠੀਕ ਹੈ। ਸੋ ਹੰਟਰ ਵਾਜ਼ ਆਉਣਾ ਸੀ। ਸੋ ਐਨੀ ਹੋ, ਮੇਨ ਮਕਸਦ ਉਹਦਾ ਕਹਿਣ ਦਾ ਭਾਵ ਇਹ ਹੈ, ਜੋ ਪ੍ਰਸ਼ਨ 'ਚ ਪੁੱਛਿਆ ਗਿਆ ਸਹੀ ਗਲਤ ਦੇ ਵਿੱਚ, ਜੋ ਵਾਕ 'ਚ ਦੱਸਿਆ ਗਿਆ ਉਹ ਹੈ ਕਿ ਸ਼ਿਕਾਰੀ ਜਿਹੜੇ ਹੈ ਉਹ ਟੋਆ ਪੁੱਟ ਰਹੇ ਸੀ। ਤਾਂ ਬਿਲਕੁਲ ਸਹੀ ਹੈ, ਸ਼ਿਕਾਰੀ ਨੇ ਹੀ ਟੋਆ ਪੁੱਟਿਆ ਸੀ ਤਾਂ ਕਿ ਬੇਅਰ ਜਿਹੜਾ ਉਹਦੇ ਵਿੱਚ ਡਿੱਗ ਪਵੇ ਅਤੇ ਮਰ ਜਾਵੇ ਅਤੇ ਅਸੀਂ ਉਸਨੂੰ ਪਕੜ ਕੇ ਲੈ ਜਾਈਏ। ਸੋ ਇਹ ਬਿਲਕੁਲ ਸਹੀ ਹੈ। ਸੋ ਪਹਿਲੇ ਦੋ ਗਲਤ ਨੇ ਅਤੇ ਦੋ ਸਹੀ ਹੈ ਅਤੇ ਉੱਤਰ ਨੇ। ਸਾਰੇ ਬੱਚੇ ਨੋਟ ਕਰਨਗੇ, ਵੀਡੀਓ ਪੌਜ਼ ਕਰਕੇ ਨੋਟ ਕਰ ਲਓ। ਇਸ ਤੋਂ ਅੱਗੇ ਹੈ ਸੈਕਿੰਡ ਵੋਕੈਬਲਰੀ, ਰਾਈਟ ਡਾਊਨ ਦ ਨੇਮ ਆਫ ਫਰੂਟਸ। ਹੁਣ ਅਸੀਂ ਬੇਟੇ ਫਲਾਂ ਦੇ ਨਾਮ ਜਿਹੜੇ ਹੈ ਉਹ ਇੱਥੇ ਲਿਖਣੇ ਨੇ, ਠੀਕ ਹੈ। ਸੋ ਜਿੰਨੇ ਵੀ ਸਾਨੂੰ ਸਪੇਸ ਦਿੱਤੀ ਗਈ ਹੈ ਉਹ ਆਪਾਂ ਫਲਾਂ ਦੇ ਨਾਮ ਲਿਖਾਂਗੇ। ਟੋਟਲ 7 ਨੇ, 8 ਨੇ, ਆਪਾਂ ਟੋਟਲ 8 ਲਿਖਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਸੋ ਚਲੋ ਰਾਈਟ ਵੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਪਤਾ ਹੀ ਅਸੀਂ ਐਪਲ ਤੋਂ ਸ਼ੁਰੂ ਕਰਾਂਗੇ। ALLE ਐਪਲ। ਸੋ ਨਾਲ ਨਾਲ ਬੇਟਾ ਲਿਖੀ ਜਾਇਓ, ਕਿਉਂਕਿ ਮੈਂ ਉੱਪਰ ਥੱਲੇ ਕਰਾਂਗਾ ਤਾਂ ਮਿਟ ਜਾਏਗਾ। ਸੋ ਪਹਿਲਾ ਹੈ ਐਪਲ, ਦੂਸਰਾ ਲਿਖਦੇ ਹਾਂ ਬਨਾਨਾ, ਸਪੈਰਿੰਗ ਥੋੜ੍ਹੀ ਲੰਬੀ ਨੇ, ਡੱਬੇ ਤੋਂ ਕਾਫੀ ਬਾਹਰ ਆਉਣਗੇ, ਤੁਸੀਂ ਐਡਜਸਟ ਕਰਨਾ ਲਿਖ ਸਕਦੇ ਹੋ। ਅਗਲਾ ਲਿਖਦੇ ਹਾਂ ਚੈਰੀ, ਚੈਰੀ ਦਾ ਫਲ ਤਕਰੀਬਨ ਸਾਰੇ ਬੱਚਿਆਂ ਨੇ ਖਾਧਾ ਹੋਏਗਾ। ਇਸ ਤੋਂ ਅੱਗੇ ਪੇਅਰ, ਕਿਹਨੂੰ ਪਸੰਦ ਹੈ ਪੇਅਰ, ਹੁਣੇ ਆਪਾਂ ਪਾਠ 'ਚ ਪੜ੍ਹਿਆ ਵੀ ਸੀ ਜਦੋਂ ਪਿਛਲੀ ਵਾਰ ਅਸੀਂ ਵੀਡੀਓ ਕੀਤੀ ਸੀ, ਜਾਂ ਉਸ ਤੋਂ ਪਿਛਲਾ ਵੀਡੀਓ, ਸੈਕਿੰਡ ਲਾਸਟ ਵੀਡੀਓ, ਉਹਦੇ ਵਿੱਚ ਦੱਸਿਆ ਦੇਖਿਆ ਸੀ ਕਿ ਬੇਅਰ ਔਫਰ ਕਰਦਾ ਹੈ ਕਿ ਆ ਬੈਠ ਕੇ ਪੇਅਰ ਖਾਈਏ, ਨਾਖਾਂ ਖਾਈਏ। ਸੋ ਪੇਅਰ, ਪੀਏਅਰ, ਪੇਅਰ। ਇਸ ਤੋਂ ਅੱਗੇ ਲਿਖਦੇ ਹਾਂ ਕੀਵੀ, ਕੀਵੀ ਦਾ ਫਲ ਵੀ ਬਿਲਕੁਲ ਬਰਾਊਨ ਕਲਰ ਦਾ, ਕਾਲੇ ਕਾਲੇ ਦੇ ਬੀਜ ਹੁੰਦੇ ਆ, ਸ਼ਾਇਦ ਉਹ ਵੀ ਤੁਸੀਂ ਖਾਧਾ ਹੋਵੇ। ਚਲੋ ਲਿਖੀਏ ਕੀਵੀ। KIWI ਕੀਵੀ। ਉਸ ਤੋਂ ਅੱਗੇ ਲਿਖਦੇ ਹਾਂ ਔਰੇਂਜ, ORANGE ਔਰੇਂਜ। ਉਸ ਤੋਂ ਅੱਗੇ ਦੋ ਫਲ ਜਿਹੜੇ ਨੇ ਥੋੜ੍ਹੇ ਵੱਡੇ ਨੇ ਨਾਮ, ਤੁਸੀਂ ਆਪਣੇ ਕੋਲੋਂ ਹੋਰ ਵੀ ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਪਹਿਲਾ ਹੈ ਮੈਲਨ, ਔਰ ਅਖੀਰਲਾ ਹੈ ਵਾਟਰਮੈਲਨ। ਮੈਂ
सो इस तरह बेटा ये 8 ਤੁਹਾਡੇ ਫਰੂਟਸ ਨੇਮ ਜਿਹੜੇ ਨੇ ਇਹ ਕੰਪਲੀਟ ਹੋ ਗਏ ਨੇ। ਵੀਡੀਓ ਪਾਜ਼ ਕਰਕੇ ਸਾਰੇ ਬੱਚੇ ਇਸ ਨੂੰ ਲਿਖ ਲਓ, ਨੋਟ ਕਰ ਲਓ। ਜੇ ਬੱਚੇ ਤੁਸੀਂ ਆਪਣੇ ਕੋਲੋਂ ਕੁਝ ਹੋਰ ਫਲ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ, ਜ਼ਰੂਰੀ ਨਹੀਂ ਕਿ ਜਿਹੜੇ ਫਲ ਮੈਂ ਲਿਖੇ ਆ ਇਹੀ ਲਿਖਣੇ ਆ, ਤੁਸੀਂ ਆਪਣੀ ਮਰਜ਼ੀ ਨਾਲ ਵੀ 8 ਫਲ ਜਿਹੜੇ ਆ ਇਹਨਾਂ ਡੱਬਿਆਂ ਦੇ ਵਿੱਚ ਪੂਰੇ ਕਰ ਸਕਦੇ ਹੋ। ਹੋਰ ਵੱਧ ਅਗਰ ਲਿਖਣੇ ਆ ਤਾਂ ਉਹ ਵੀ ਲਿਖ ਸਕਦੇ ਹੋ। ਜਿੰਨੇ ਵੀ ਫਲ ਤੁਹਾਨੂੰ ਫਰੂਟਸ ਨੇਮ ਵੱਧ ਤੋਂ ਵੱਧ ਆਉਂਦੇ ਆ ਉਹ ਤੁਸੀਂ ਇਹਨਾਂ ਡੱਬਿਆਂ 'ਚ ਭਰ ਕੇ ਬਾਹਰ ਵੀ ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਠੀਕ ਹੈ ਬੱਚੇ, ਚਲੋ ਇਸ ਤੋਂ ਅੱਗੇ ਚੱਲਦੇ ਹਾਂ ਪੇਜ ਨੰਬਰ 49 'ਤੇ। ਸੋ ਬੇਟਾ ਮੈਂ ਪੇਜ ਨੰਬਰ 49 'ਤੇ ਆ ਗਿਆ। ਇੱਥੇ ਬੇਟਾ ਧਿਆਨ ਨਾਲ ਦੇਖੋ, ਦੱਸਿਆ ਗਿਆ ਕਿ ਅਪੋਜ਼ਿਟਸ ਕੀ ਹੁੰਦੇ ਆ, ਵਿਰੋਧੀ ਕੀ ਹੁੰਦੇ ਆ, ਜਿਸ ਤਰ੍ਹਾਂ ਦਿਨ ਦਾ ਰਾਤ, ਵਿਰੋਧੀ ਸ਼ਬਦ ਹੈ ਨਾ, ਇੱਕ ਦੂਜੇ ਦੇ ਬਿਲਕੁਲ ਉਲਟ ਹੈ, ਨਿੱਕਾ ਵੱਡਾ। ਠੀਕ ਹੈ, ਜਦੋਂ ਆਪਾਂ ਹੁਣ ਇੰਗਲਿਸ਼ ਦੇ ਵਿੱਚ ਗੱਲ ਕਰਦੇ ਹਾਂ ਇਸ ਨੂੰ ਇੰਗਲਿਸ਼ ਦੇ ਵਿੱਚ ਬੋਲਾਂਗੇ ਤਾਂ ਬਿਗ ਦਾ ਸਮਾਲ ਹੋਏਗਾ, ਠੀਕ ਹੈ, ਡੇ ਦਾ ਨਾਈਟ ਹੋਏਗਾ। ਇਸ ਤਰ੍ਹਾਂ ਹੀ ਬੇਟਾ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸਮਝੋ, ਰੀਡ ਐਂਡ ਅੰਡਰਸਟੈਂਡ। ਹੁਣ ਆਪਾਂ ਇਹਨੂੰ ਰੀਡ ਕਰਨਾ, ਤੁਸੀਂ ਬੇਸ਼ੱਕ ਇਹਨਾਂ ਨੂੰ ਕਾਪੀਆਂ 'ਤੇ ਵੀ ਲਿਖ ਸਕਦੇ ਹੋ ਤਾਂ ਕਿ ਪੱਕੇ ਹੋ ਜਾਣ, ਤੁਹਾਡੇ ਯਾਦ ਹੋ ਜਾਣ। ਜਿਵੇਂ ਨੀਅਰ ਦਾ ਕੀ ਹੋਏਗਾ, ਫਾਰ। ਨੀਅਰ ਨੇੜੇ ਹੁੰਦਾ ਬੇਟਾ, ਔਰ ਫਾਰ ਮੀਨਸ ਦੂਰ। ਠੀਕ ਹੈ, ਉਸ ਤੋਂ ਅੱਗੇ ਹੈ ਡੇ, ਡੇ ਤੋਂ ਕੀ ਹੋਏਗਾ, ਨਾਈਟ, ਦਿਨ ਤੋਂ ਰਾਤ। ਮੈਂ ਹੁਣੇ ਉੱਪਰ ਤੁਹਾਨੂੰ ਦੱਸ ਕੇ ਵੀ ਆਇਆ। ਇਸ ਤੋਂ ਅੱਗੇ ਹੈ ਹੇਅਰ ਐਂਡ ਦੇਅਰ, ਹੇਅਰ ਮਤਲਬ ਇੱਥੇ, ਦੇਅਰ ਮੈਨੇ ਉੱਥੇ, ਮੀਨਸ ਕਿ ਕੋਈ ਇੱਥੇ ਖੜ੍ਹਾ, ਠੀਕ ਹੈ, ਔਰ ਦੂਸਰੇ ਇੱਥੇ ਖੜ੍ਹੇ ਆ। ਮੈਂ ਗੱਲ ਕਰਾਂ ਤਾਂ ਮੈਂ ਕਹਾਂਗਾ ਹੇਅਰ, ਅਤੇ ਜੇਕਰ ਮੈਂ ਦੂਰ ਦੀ ਗੱਲ ਕਹਾਂਗਾ ਤਾਂ ਮੈਂ ਕਹਾਂਗਾ ਦੇਅਰ। ਠੀਕ ਹੈ, ਦੂਰ। ਠੀਕ ਹੈ ਬੱਚੇ, ਇਸ ਤੋਂ ਅੱਗੇ ਹੈ ਸਵੀਟ, ਸਵੀਟ ਕੀ ਹੁੰਦਾ ਬੇਟਾ, ਮਿੱਠਾ, ਐਂਡ ਸੋਰ, ਸੋਰ ਦਾ ਮਤਲਬ ਹੁੰਦਾ ਕੌੜਾ। ਠੀਕ ਹੈ, ਸਵੀਟ ਮਿੱਠਾ, ਸੋਰ ਖੱਟਾ, ਠੀਕ ਹੈ, ਖੱਟਾ ਕਹਿ ਲਓ। ਠੀਕ ਹੈ, ਸਵੀਟ ਦਾ ਹੋ ਗਿਆ ਸੋਰ, ਐਂਡ ਲਾਸਟ ਇਜ਼ ਓਪਨ, ਖੁੱਲ੍ਹਾ, ਕਲੋਜ਼, ਬੰਦ। ਠੀਕ ਹੈ ਬੇਟਾ, ਦਰਵਾਜ਼ਾ ਹੀ ਕੀ, ਓਪਨ ਕਰੋ, ਬਾਅਦ 'ਚ ਕਲੋਜ਼ ਕਰਦੇ ਹਾਂ, ਉਲਟ ਹੁੰਦਾ ਨਾ, ਬਿਲਕੁਲ ਖੁੱਲ੍ਹਣਾ ਦਾ ਉਲਟ, ਬੰਦ ਕਰਨਾ। ਇਸ ਤਰ੍ਹਾਂ ਹੀ ਮਿੱਠੇ ਦਾ ਉਲਟ ਖੱਟਾ ਜਾਂ ਕੌੜਾ, ਔਰ ਹੇਅਰ ਦਾ ਮਤਲਬ ਇੱਥੇ, ਤੇਅਰ ਦਾ ਮਤਲਬ ਉੱਥੇ, ਐਂਡ ਉੱਪਰ ਜਿਹੜੇ ਦੋ ਆਪਾਂ ਕੀਤੇ ਸੀ ਡੇ ਐਂਡ ਨਾਈਟ, ਦਿਨ ਦਾ ਰਾਤ, ਐਂਡ ਨੀਅਰ ਦਾ ਨੇੜੇ, ਫਾਰ ਦਾ ਦੂਰ। ਠੀਕ ਹੈ, ਇਸ ਨੂੰ ਕਾਪੀਆਂ 'ਤੇ ਵੀ ਨੋਟ ਕਰਨਾ ਹੈ ਬੱਚੇ। ਇਸ ਤੋਂ ਅੱਗੇ ਸਾਡੇ ਕੋਲ ਬੇਟਾ ਲੈਂਗੁਏਜ ਕੋਰਨਰ। ਇਹਦੇ ਵਿੱਚ ਲੈਂਗੁਏਜ ਕੋਰਨਰ 'ਚ ਆਪਾਂ ਕੀ ਕਰਨਾ ਹੁੰਦਾ, ਸਭ ਤੋਂ ਪਹਿਲਾਂ ਦਿੱਤੇ ਆ ਪ੍ਰੋਨਾਊਨਸ। ਅੱਛਾ ਬੇਟਾ, ਪ੍ਰੋਨਾਊਨਸ ਕੀ ਹੁੰਦੇ ਆ, ਬੜੀ ਵਾਰ ਮੈਂ ਤੁਹਾਨੂੰ ਦੱਸਿਆ ਜਦੋਂ ਆਪਾਂ ਕੋਈ ਪਾਠ ਕਰਦੇ ਸੀ ਉਹਦੇ ਪਿੱਛੇ ਨਾਊਨਸ ਜਾਂ ਪ੍ਰੋਨਾਊਨਸ ਦੀ ਜ਼ਰੂਰ ਗੱਲ ਹੁੰਦੀ ਸੀ। ਪ੍ਰੋਨਾਊਨਸ ਪਹਿਲਾਂ ਨਾਊਨ ਸਮਝਦੇ ਹਾਂ ਬੇਟਾ, ਪ੍ਰੋਨਾਊਨਸ ਬਾਅਦ ਸਮਝਾਂਗੇ। ਨਾਊਨ ਕੀ ਹੁੰਦੇ ਆ, ਕਿਸੇ ਵੀ ਚੀਜ਼ ਦਾ ਨਾਮ, ਕਿਸੇ ਵੀ ਮਨੁੱਖ ਦਾ, ਪਸ਼ੂ ਪੰਛੀ ਦਾ, ਪਹਾੜ, ਜੰਗਲ, ਦਰਿਆ, ਦੇਸ਼, ਜਾਤੀ, ਕਿਸੇ ਦਾ ਵੀ ਨਾਂ ਹੋਵੇ ਉਸਨੂੰ ਨਾਂ ਕਹਿੰਦੇ ਹਾਂ। ਪਰ ਜਦੋਂ ਅਸੀਂ ਕਿਸੇ ਨਾਂ ਦੀ ਜਗ੍ਹਾ 'ਤੇ ਕੋਈ ਹੋਰ ਸ਼ਬਦ ਵਰਤਦੇ ਹਾਂ ਤਾਂ ਉਸਨੂੰ ਪ੍ਰੋਨਾਊਨ ਕਹਿੰਦੇ ਹਾਂ। ਨਾਊਨ ਦੀ ਜਗ੍ਹਾ ਅਸੀਂ ਕਿਸੇ ਹੋਰ ਚੀਜ਼ ਦੀ ਵਰਤੋਂ ਕਰਦੇ ਹਾਂ, ਨਾਮ ਦੀ, ਸ਼ਬਦ ਦੀ ਵਰਤੋਂ ਕਰਦੇ ਹਾਂ ਤਾਂ ਉਸਨੂੰ ਪ੍ਰੋਨਾਊਨ ਕਹਿੰਦੇ ਆ। ਐਗਜ਼ਾਮਪਲ ਦੇ ਤੌਰ 'ਤੇ ਮੈਂ ਕਹਾਂ ਕਿ ਸੁਪ੍ਰੀਤ ਇਜ਼ ਗੋਇੰਗ ਟੂ ਸਕੂਲ, ਮੈਂ ਕਹਾਂ ਕਿ ਸੁਪ੍ਰੀਤ ਸਕੂਲ ਜਾ ਰਹੀ ਹੈ। ਹੁਣ ਮੈਂ ਦੂਸਰੀ ਵਾਰ ਕਹਾਂ ਦੁਬਾਰਾ ਕਿ ਸੁਪ੍ਰੀਤ ਬਹੁਤ ਹੁਸ਼ਿਆਰ ਲੜਕੀ ਹੈ, ਸੁਪ੍ਰੀਤ ਇਜ਼ ਵੈਰੀ ਇੰਟੈਲੀਜੈਂਟ। ਸੋ ਮੈਂ ਅਗਰ ਇਸ ਨੂੰ ਸੁਪ੍ਰੀਤ ਦੋ ਵਾਰੀ ਲਿਖਿਆ, ਸੁਪ੍ਰੀਤ ਸਕੂਲ ਜਾ ਰਹੀ ਹੈ, ਸੁਪ੍ਰੀਤ ਹੁਸ਼ਿਆਰ ਹੈ, ਅਤੇ ਜੇ ਮੈਂ ਕਹਾਂ ਸੁਪ੍ਰੀਤ ਸਕੂਲ ਜਾ ਰਹੀ ਹੈ ਉਹ ਬੜੀ ਹੁਸ਼ਿਆਰ ਹੈ। ਸੋ ਜਿਹੜਾ ਸ਼ਬਦ ਉਹ ਹੈ, ਹੀ ਹੈ, ਕਿਉਂਕਿ ਹੀ ਵਰਤੋਂ ਸੁਪ੍ਰੀਤ ਦੀ ਜਗ੍ਹਾ ਆਇਆ, ਮੈਂ ਸੁਪ੍ਰੀਤ ਸ਼ਬਦ ਵਰਤਿਆ ਸੀ, ਉਹਦੀ ਜਗ੍ਹਾ ਮੈਂ ਹੁਣ ਕੀ ਵਰਤਿਆ, ਹੀ। ਇਹੀ ਜਿਹੜਾ ਪ੍ਰੋਨਾਊਨ ਹੁੰਦਾ ਬੇਟਾ, ਹੀ, ਸ਼ੀ, ਇਟ, ਵੀ, ਯੂ, ਦੇ, ਇਹ ਸਾਰੇ ਪ੍ਰੋਨਾਊਨਸ ਨੇ, ਨੋਟ ਕਰ ਲਓ। ਹੀ
she it we you they ठीक है। इस तो अलावा जिहड़े इत्थे दित्ते गए ने उन्हां नूं डिस्कस करांगे। आओ करिए माय मी, माय मीन्स मेरा, मी मैंने मैनू, ठीक है। इस तरह ही हिज उसदा, हिम उसनू, हर उसदा शी वास्ते, ठीक है। इस तरह आई दा जिहड़ा प्रोनाउंस है, आई नाल रिलेटेड प्रोनाउंस है दो ने। इस तरह ही नाल रिलेटेड जिहड़े प्रोनाउंस ने ये दो ने। और इस तरह ही शी नाल जिहड़े रिलेटेड प्रोनाउन ने वो बेटा एक है, हर। इस तरह ही अगे थले आ जाओ, यू दा योर, ठीक है। यू दा जिहड़ा हम साथी है वो योर है, एंड दे दा दैम एंड देयर। इन्हां नूं याद रखना सारे प्रोनाउन है, ये भी सोहणे सोहणे करके तुसीं कापियां ते लिख सकते हो। आई होप कि मैं जो मैं तुहानूं ये काम करवाया तुहानूं समझ आया होएगा। ये सी बेटा तुहाडा इंग्लिश दे दो पेज 48 ते 49, बड़े सुझे ढंग नाल मैं दसण दी कोशिश कीती है। सारे बच्चे आप अपनी कापियां ते नोट करनगे, नोट करन तो बाद इन्हां सारिआं नूं जिहड़ा है लर्न भी करनगे, याद भी करनगे, क्योंकि प्रोनाउंस और इस तो अलावा ट्रू फॉल्स आपां कीते है। तो उस तो पहला जिहड़ा है मैं तुहानूं फ्रूट्स नेम जिहड़े कराए है वह भी तुहानूं याद होने चाहिए ने, वह भी तिन्ने काम जिहड़े लिखने हैं। सो बेयर एंड रैबिट या रैबिट एंड बेयर जिहड़ा पाठ है इसनूं असीं कर रहे हैं, व्याकरण कर रहे हैं, एक्सरसाइज कर रहे हैं, करते रहेंगे। अगली वीडियो फिर अगे इसनूं वधावांगे, इसनूं विराम देने। सारे बच्चों को बेनती है कि सारे जरूर करन, बच्चे काम कोई पेंडिंग ना करन। अध्यापक साथियों को बेनती है कि अपनी जमात तीसरी जमात में यह वीडियो जरूर दिखाओ ताकि बच्चे काम कर सकन। सो अपना ख्याल रखियो बच्चों, घर च रहो, सेफ सुरक्षित रहो, मास्क की वरतों करो, लगातार हथ अपने जो सैनिटाइज करना है साबण या सैनिटाइजर नाल, वड्डियां का कहना मनना है, काम करना है, ठीक है। सो अगली वीडियो फिर मिलेंगे। सारे बच्चों का बहुत बहुत धन्यवाद, अध्यापक साथियों का धन्यवाद, मापियां का धन्यवाद, सारे सत श्री अकाल।